ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਬਹਿ ਜਾਓ ਨਾਲੋਂ ਨਾਲ ਜੀ, ਕਿਉਂਕਿ ਅੱਜ ਅਸੀਂ ਬਣਾਉਣ ਜਾ ਰਹੇ ਹਾਂ ਤੰਦੂਰੀ ਸੋਇਆ ਚਾਪ। ਚਲੋ ਸਟਾਰਟ ਕਰਦੇ ਹਾਂ ਬਣਾਉਣਾ ਫਿਰ। ਲੈਟਸ ਗੋ। ਆਪਾਂ ਅੱਧਾ ਕਿਲੋ ਸੋਇਆ ਚਾਪ ਲਈਏ ਜੀ। ਪਹਿਲਾਂ ਇਹਨੂੰ ਚੰਗੀ ਤਰ੍ਹਾਂ ਧੋ ਲਿਆ ਅਤੇ ਉਸ ਤੋਂ ਬਾਅਦ ਅੱਧਾ ਘੰਟਾ ਇਹਨੂੰ ਰੱਖਤਾ ਸੀਗਾ ਤਾਂ ਕਿ ਆਹ ਡੱਕੇ ਜਿਹੇ ਛੇਤੀ ਨਿਕਲ ਸਕਣ। ਚਲੋ ਕੱਢਦੇ ਇਹਨਾਂ ਨੂੰ। ਬਿਲਕੁਲ ਪਿਆਰ ਦੇ ਨਾਲ ਇਹਨਾਂ ਨੂੰ ਕੱਢੀ ਚੱਲੀਆਂ ਅਤੇ ਫਿਰ ਕਰਦੇ ਹਾਂ ਆਪਾਂ ਇਸ ਦੀ ਕਟਿੰਗ ਜੀ। ਇਸ ਦੀ ਕਟਿੰਗ ਇੱਦਾਂ ਕਰ ਲੈਣੀ ਹੈ ਆਪਾਂ ਨੇ। ਬਾਕੀ ਤੁਸੀਂ ਆਪਣੇ ਹਿਸਾਬ ਨਾਲ ਕਰ ਲਿਓ, ਵੱਡੇ ਛੋਟੇ ਪੀਸ ਕਰਨੇ ਨੇ। ਹਾਂਜੀ, 50 ਗ੍ਰਾਮ ਦਹੀਂ ਲੈ ਲਈ ਆਪਾਂ। ਅਤੇ ਇਸ ਤੋਂ ਬਾਅਦ 50 ਕੁ ਗ੍ਰਾਮ ਲੈ ਲੈਣੇ ਆਪਾਂ ਕਰੀਮ। ਅਤੇ ਆਹ ਅਦਰਕ ਦਾ ਪੇਸਟ ਪਾ ਲੈਣਾ ਆਪਾਂ ਨੇ ਚਮਚਾ ਕੁ। ਅਤੇ ਅੱਧਾ ਕੁ ਚਮਚਾ ਪਾ ਲੈਣੇ ਆਪਾਂ ਨਮਕ ਦਾ। ਅਤੇ ਅੱਧਾ ਕੁ ਚਮਚਾ ਪਾ ਲੈਣੇ ਆਪਾਂ ਗਰਮ ਮਸਾਲਾ। ਅਤੇ ਆਪਣੀ ਮੇਥੀ ਹੈ, ਇਹਨੂੰ ਹੱਥਾਂ ਨਾਲ ਭੋਰ ਕੇ ਪਾ ਲੈਣੀ ਹੈ। ਜੀਰਾ ਅਤੇ ਕਾਲੀ ਮਿਰਚ ਨੂੰ ਤਵੇ 'ਤੇ ਭੁੰਨ ਕੇ ਉਸ ਤੋਂ ਬਾਅਦ ਕੁੱਟ ਕੇ ਵਿੱਚ ਪਾ ਲੈਣਾ। ਅਤੇ ਦੇਗੀ ਮਿਰਚ ਦਾ ਹਾਫ ਚਮਚਾ ਅਤੇ ਲਾਲ ਮਿਰਚ ਦਾ ਅੱਧਾ ਕੁ ਚਮਚਾ ਪਾ ਲੈਣਾ ਆਪਾਂ। ਅਤੇ ਉਸ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਅਤੇ ਅੱਧਾ ਕੁ ਚਮਚਾ ਆਪਾਂ ਪਾ ਲੈਂਦੇ ਹਾਂ ਆਮਚੂਰ। ਅਤੇ ਹੁਣ ਸੋਇਆ ਚਾਪ ਇਸ ਦੇ ਵਿੱਚ ਪਾ ਲੈਣੀ ਹੈ ਅਤੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਅਤੇ ਇਸ ਨੂੰ ਆਪਾਂ ਅੱਧੇ ਘੰਟੇ ਲਈ ਢੱਕ ਕੇ ਰੱਖ ਦੇਣਾ। ਆਪਾਂ 2 ਕੁ ਕੋਲੇ ਇੱਦਾਂ ਗੈਸ 'ਤੇ ਪਕਾ ਲੈਣੇ ਨੇ ਅਤੇ ਉਸ ਤੋਂ ਬਾਅਦ ਇਹਨਾਂ ਨੂੰ ਬਾਰਬੀਕਿਊ ਦੇ ਵਿੱਚ ਪਾ ਲੈਣਾ ਅਤੇ ਬਾਕੀ ਕੋਲੇ ਉੱਪਰ ਰੱਖ ਕੇ ਆਪਾਂ ਯੂਜ਼ ਕਰਨੀ ਹੈ ਡਰਾਇਰ। ਡਰਾਇਰ ਦੇ ਨਾਲ ਇੱਦਾਂ ਬਹੁਤ ਜਲਦੀ
ਭਾਗੇ ਜਾਂਦੇ ਨੇ ਸਾਰੇ ਕੋਲੇ। ਮੇਨ ਤੁਸੀਂ ਪਹਿਲਾਂ ਗੈਸ 'ਤੇ ਕਰਦੇ ਕੋਲੇ ਲੈ ਕੇ ਉਹਨਾਂ ਨੂੰ ਗਰਮ ਕਰਕੇ ਚੰਗੀ ਤਰ੍ਹਾਂ 2-4 ਮਿੰਟ ਬਾਅਦ 'ਚੋਂ ਤੰਦੂਰ ਦੇ ਵਿੱਚ ਪਾ ਲੈਣਾ। ਅਤੇ ਉਸ ਤੋਂ ਬਾਅਦ ਕੋਲੇ ਚੰਗੀ ਤਰ੍ਹਾਂ ਗਰਮ ਹੋ ਚੁੱਕੇ ਨੇ ਅਤੇ ਆਪਾਂ ਸੋਇਆ ਚਾਪ ਰੱਖ ਦੇਣਾ ਉੱਪਰ। ਆਧੇ ਘੰਟੇ ਬਾਅਦ ਦੇਖੋ ਚੰਗੀ ਤਰ੍ਹਾਂ ਡਰਾਈ ਹੋ ਚੁੱਕੀ ਹੈ ਇਹ। ਅਤੇ ਹੁਣ ਆਪਾਂ ਇੱਦਾਂ ਸਲਾਈਆਂ ਜਿਹੀਆਂ ਲੈ ਲੈਣੀਆਂ ਨੇ ਅਤੇ ਇਹਨਾਂ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਰੱਖਦੇ ਹਾਂ ਤੰਦੂਰ 'ਤੇ ਇਹਨਾਂ ਨੂੰ। ਚਲੋ ਹੁਣ ਰੱਖਦੇ ਇਹਨਾਂ ਨੂੰ ਤੰਦੂਰ 'ਤੇ। ਪੰਜ 7 ਕੁ ਮਿੰਟ ਲੱਗਣੇ ਇਹਨਾਂ ਨੂੰ। ਤੁਸੀਂ ਦੇਖ ਸਕਦੇ ਹੋ ਇਹਨਾਂ ਦਾ ਕਲਰ ਹਲਕਾ ਜਿਹਾ ਬਰਾਊਨ ਹੋਣ ਲੱਗ ਗਿਆ। ਬਸ ਤਿਆਰ ਹੀ ਨੇ ਹੁਣ ਇਹ। ਆਪਾਂ ਹੁਣ ਥੋੜ੍ਹਾ ਜਿਹਾ ਦੇਸੀ ਘਿਓ ਲੈ ਲੈਣਾ ਅਤੇ ਨੋਰਮਲ ਜਿਹਾ ਲਾਉਣਾ ਇਹਨਾਂ ਦੇ ਉੱਪਰ। ਲਓ ਜੀ, ਆਪਣੀ ਚਾਪ ਤਿਆਰ ਹੋ ਚੁੱਕੀ ਆ। ਤੇ ਚਲੋ ਇਹਨਾਂ ਨੂੰ ਲਾਉਂਦੇ ਹਾਂ ਹੁਣ ਆਪਾਂ। ਇੱਦਾਂ ਹੀ ਆਪਾਂ ਬਾਕੀ ਵੀ ਤਿਆਰ ਕਰ ਲੈਣੀਆਂ। ਆ ਮੁਮਤਾਜ਼ ਨੂੰ ਵੀ ਵਾਲੀ ਭੁੱਖ ਲੱਗੀ ਆ ਲੱਗਦਾ। ਸਾਰਿਆਂ ਦੇ ਲਾ ਦੇ। ਆਪਣੀ ਚਾਪ ਤਿਆਰ ਹੋ ਚੁੱਕੀ ਆ। ਹੁਣ ਆਪਾਂ 50 ਕੁ ਗ੍ਰਾਮ ਕਰੀਮ ਅਤੇ ਕਾਜੂ ਦਾ ਪੇਸਟ ਆਪਾਂ ਇੱਦਾਂ ਘੱਟ ਫਲੇਮ 'ਤੇ ਗਰਮ ਕਰ ਲੈਣਾ ਮਿਕਸ ਵਾਲੀ ਆਉਣ ਤੱਕ। ਅਤੇ ਉਸ ਤੋਂ ਬਾਅਦ ਇਹਦੇ 'ਚ ਥੋੜ੍ਹਾ ਜਿਹਾ ਆਮਚੂਰ, ਨਮਕ ਤੁਸੀਂ ਆਪਣੇ ਟੇਸਟ ਅਨੁਸਾਰ, ਅਤੇ ਕਾਲੀ ਮਿਰਚ ਅਤੇ ਜੀਰੇ ਨੂੰ ਭੁੰਨ ਕੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਿਓ। ਅਤੇ ਉਸ ਤੋਂ ਬਾਅਦ ਆਪਾਂ ਇਹਦੇ 'ਚ ਚਾਪ ਪਾ ਦੇਣੀ ਹੈ। ਆਪਣੀ ਚਾਪ ਹੁਣ ਰੈਡੀ ਹੈ। ਅਤੇ ਚਲੋ ਇਹਨੂੰ ਸਰਵ ਕਰਦੇ ਹਾਂ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ।